So the market is cheering up to this extent कि भी the worst is behind us. So क्योंकि next year ਜਿਹੜਾ ਹੈ ਇੰਟਰਸਟ ਡਿੱਗਣੇ ਸ਼ੁਰੂ ਕਰ ਦੇਣਗੇ, ਕੰਪਨੀਆਂ ਦੀ ਪ੍ਰੋਫਿਟੇਬਿਲਿਟੀ ਵਧੇਗੀ। ਹਾਂ, ਲੇ ਆਫ ਹੋਣਗੀਆਂ ਜ਼ਰੂਰ। ਤੁਹਾਨੂੰ ਪਤਾ FedEx ਮੂਵ ਕਰਦੀ ਹੈ ਗੁੱਡਸ ਫਰਮ ਵਨ ਪਲੇਸ ਟੂ ਅਦਰ ਪਲੇਸ। ਇਫ FedEx is giving not a very rosy outlook, that also paints a different kind of picture. ਜੇ ਤੁਸੀਂ ਜਿਹੜੀ ਮੌਰਗੇਜ ਹੈ ਉਹ 3 ਸਾਲ ਲਈ ਜਾਂ 5 ਸਾਲ ਲਈ ਕਰਨੀ ਹੈ ਜੀ, ਤੇ ਫਿਰ ਉਹ 25 ਸਾਲ ਜਾਂ 30 ਸਾਲ ਦੇ ਐਮੋਰਟਾਈਜੇਸ਼ਨ ਪੀਰੀਅਡ ਦਾ ਕੀ ਮਤਲਬ ਹੈ? ਇਹ ਇੱਕ ਕਿਸਮ ਦਾ ਧੋਖਾ ਹੈ ਕਿ ਬੰਦੇ ਨੂੰ ਹੁਣ ਤੁਸੀਂ ਉਹਨੇ ਘਰ ਲੈ ਲਿਆ 25 ਸਾਲ ਦਾ, ਆਪਣੇ ਵੱਲੋਂ ਉਹਦੀ ਐਮੋਰਟਾਈਜੇਸ਼ਨ ਬਣ ਗਈ ਹੈ, ਪਰ ਰੇਟ ਸਿਰਫ ਉਹਨੂੰ 3 ਸਾਲ ਜਾਂ 5 ਸਾਲ ਲਈ ਮਿਲਿਆ। ਤੁਸੀਂ ਦਿੱਲੀ ਅੰਮ੍ਰਿਤਸਰ ਜਾਣਾ, ਠੀਕ ਹੈ ਨਾ, ਤੇ ਤੁਹਾਨੂੰ ਬੈਂਕ ਕਹਿ ਰਿਹਾ ਵੀ ਤੁਹਾਨੂੰ ਅਸੀਂ ਦਿੱਲੀ ਤੋਂ ਪਾਣੀਪਤ ਤੱਕ ਤਾਂ ਦੱਸ ਸਕਦੇ ਹਾਂ, ਉਸ ਤੋਂ ਅੱਗੇ ਨਹੀਂ ਪਤਾ, ਉਸ ਤੋਂ ਅੱਗੇ ਕਿਰਾਇਆ ਕਿੰਨਾ ਹੋਊਗਾ। ਗੁੱਡ ਮਾਰਨਿੰਗ ਟੋਰਾਂਟੋ, ਤੁਸੀਂ ਸੁਣ ਰਹੇ ਹੋ ਜੀ, ਤੇ ਹੁਣ ਟਾਈਮ ਹੈ ਮਾਰਕੀਟ ਦੀ ਖਬਰ ਅਸੀਂ ਲਈਏ, ਮਾਰਕੀਟ ਬਾਰੇ ਗੱਲਬਾਤ ਕਰੀਏ, ਤੇ ਖਬਰ ਲੈ ਕੇ ਸਾਡੇ ਨਾਲ ਸੁਰਿੰਦਰਪਾਲ ਜੀ ਆ ਗਏ ਨੇ। ਸੁਰਿੰਦਰਪਾਲ ਜੀ, thank you very much, Shameel ji. Good morning to you and also to all the Red FM ਦੇ ਸਰੋਤਿਆਂ ਨੂੰ good morning, ਸਤਿ ਸ਼੍ਰੀ ਅਕਾਲ, ਨਮਸਕਾਰ ਔਰ ਆਦਾਬ ਜੀ। ਤੇ ਖਬਰ ਮਾਰਕੀਟ ਦੀ ਕੀ ਹੈ? ਮਾਰਕੀਟ ਸਰ, ਜਿਵੇਂ ਤੁਸੀਂ ਮੇਰੇ ਆਉਣ ਤੋਂ ਪਹਿਲਾਂ ਹੀ ਦੱਸ ਰਹੇ ਸੀ ਕਿ somebody commented ਕਿ ਮੈਂ ਆ ਕੇ ਬੋਲਣਾ, ਐਂਡ ਇਨਫੈਕਟ ਮੈਂ ਬੋਲਣਾ ਵੀ ਇਹੀ ਆ। The market is doing fantastic, sir. ਮਾਰਕੀਟ ਜੇ ਤੁਸੀਂ ਦੇਖੋ this week has been one of the best week, ਔਰ ਜੇ ਹੁਣ ਤੱਕ ਦੀ ਕਾਰਗੁਜ਼ਾਰੀ ਦੇਖਦੇ ਹਾਂ, Toronto Stock Index hasn't done well compared to the US indexes, but still it's a 6.88% up ਹੈਗੀ ਆ। Nasdaq up 44%, sir, year to date. Imagine 44% year to date. S&P up 24%, Dow Jones up 12%, ਔਰ ਅੱਜ ਸਵੇਰੇ ਜਿਹੜੇ ਇਨਫਲੇਸ਼ਨ ਦੇ ਨੰਬਰ ਅਮਰੀਕਾ ਦੇ ਆਏ ਆ ਉਹ ਵੀ ਬੈਟਰ ਦੈਨ ਐਕਸਪੈਕਟਡ ਆਏ ਆ। ਮਤਲਬ ਕਿ ਅਮਰੀਕਾ ਦੀ ਇਨਫਲੇਸ਼ਨ ਇੰਨੀ ਨਹੀਂ ਵਧੀ, ਇਟਸ ਓਨਲੀ 3.2%। ਸਾਡੇ ਵੀ GDP ਦੇ ਆંકੜੇ ਆਉਣੇ ਆ ਅਕਤੂਬਰ ਦੇ ਅੰਦਰ, ਤੇ ਇਸ ਕਰਕੇ ਮੈਂ ਵੇਟ ਕਰ ਰਿਹਾ ਸੀ ਮੇਬੀ ਡਿਊਰਿੰਗ ਦ ਬ੍ਰੇਕ ਵੀ ਕੈਨ ਲੁੱਕ ਐਟ ਦੋਜ਼ ਨੰਬਰਸ ਆਲਸੋ। ਸੋ ਦੋਜ਼ ਨੰਬਰਸ ਆਰ ਟੈਲਿੰਗ ਅਸ ਕਿ ਵੀ ਆਰ ਪ੍ਰੋਗਰੈਸਿੰਗ ਟੁਵਰਡ ਜਿਹਨੂੰ ਕਹਿੰਦੇ ਨਾ ਸੌਫਟ ਲੈਂਡਿੰਗ, ਕਿ ਉਹ ਰਿਸੈਸ਼ਨ ਵਰਗੇ ਹਾਲਾਤ ਸ਼ਾਇਦ ਨਹੀਂ ਹੈਗੇ ਆ। ਸੋ ਇਸ ਚੀਜ਼ ਨੂੰ ਮਾਰਕੀਟ ਚੇਅਰ ਅਪ ਕਰ ਰਹੀ ਹੈ। ਔਰ ਵੈਸੇ ਵੀ ਇਸ ਹਫਤੇ ਬੈਂਕ ਆਫ ਕੈਨੇਡਾ ਦੇ ਜਿਹੜੇ ਗਵਰਨਿੰਗ ਕੌਂਸਲ ਹੁੰਦੀ ਹੈ ਜੀ, ਨੈਕਸਟ ਮੀਟਿੰਗ 'ਤੇ ਉਹਨਾਂ ਨੇ ਮਿਨਟਸ ਜਿਹੜੇ ਆ ਉਹ ਪਬਲਿਸ਼ ਕੀਤੇ ਆ, ਅਤੇ ਇਸ ਮਿਨਟਸ ਇਹ ਜਿਹੜੀ ਮੀਟਿੰਗ ਦੇ ਅੰਦਰ ਜਿਹੜੇ ਮਿਨਟਸ ਹੈ ਉਹ ਇਹ ਡਿਸਕਸ ਕਰਨਗੇ ਵੀ ਅਸੀਂ ਕੁਆਂਟੀਟੇਟਿਵ ਈਜ਼ਿੰਗ ਕਦੋਂ ਸ਼ੁਰੂ ਕਰਨੀ ਹੈ। ਓਕੇ, ਯਾਨੀ ਕਹਿਣ ਦਾ ਭਾਵ ਇਹ ਆ ਕਿ ਇੰਟਰਸਟ ਵਧਾਉਣ ਵਾਲਾ ਜਿਹੜਾ ਮਸਲਾ ਹੈ ਉਹ ਖਤਮ ਹੋ ਚੁੱਕਿਆ ਸਰ। ਇੰਟਰਸਟ ਨਹੀਂ ਵਧਾਉਣਗੇ, ਕਿਉਂਕਿ ਜਦ ਮੀਟਿੰਗ ਦੇ ਅੰਦਰ ਮਿਨਟਸ ਹੀ ਇਹ ਦੱਸ ਰਹੇ ਆ ਕਿ ਅਗਲੀ ਮੀਟਿੰਗ 'ਚ ਡਿਸਕਸ ਕਰਨਾ ਹੈ ਕੁਆਂਟੀਟਿਵ ਈਜ਼ਿੰਗ ਮੀਨਸ ਕਿ ਕਦੋਂ ਇੰਟਰਸਟ ਉਹਨਾਂ ਨੇ ਮਤਲਬ ਗਿਰਾਣੇ ਸ਼ੁਰੂ ਕਰਨੇ ਆ। ਸੋ ਡਿਪੈਂਡਸ ਕਰਦਾ ਵੀ ਅਪ੍ਰੈਲ ਤੋਂ ਕਰਦੇ ਆ, ਜੁਲਾਈ ਤੋਂ ਕਰਦੇ ਆ। ਸੋ ਦੇ 6 ਮੈਂਬਰਸ ਹੈਗੇ ਨੇ, ਸੋ ਗਵਰਨਿੰਗ ਕੌਂਸਲ ਕੰਸੈਸਸ ਡਿਸੀਜ਼ਨ ਲੈਂਦੀ ਆ। ਸੋ ਇਹ ਅੱਛੀ ਗੱਲ ਹੈਗੀ ਆ, ਇਸ ਚੀਜ਼ ਨੂੰ ਮਾਰਕੀਟ ਚੇਅਰ ਅਪ ਕਰ ਰਹੀ ਆ। ਔਰ ਓਵਰਆਲ ਜੇ ਤੁਸੀਂ ਦੇਖਦੇ ਆ ਸਾਡੀ ਕੈਨੇਡਾ ਦੀ ਰੀਟੇਲ ਸੇਲਸ ਜਿਹੜੀਆਂ ਇਸ ਹਫਤੇ ਆਈਆਂ, ਦੋਜ਼ ਵਰ ਆਲਸੋ ਗੁੱਡ ਨੰਬਰਸ। ਰੀਟੇਲ ਸੇਲਸ ਹੈਵ ਗੋਨ ਅਪ ਬਾਈ 0.7%, ਔਰ ਮਤਲਬ $66.5 ਬਿਲੀਅਨ ਦੀ ਸੇਲਸ ਰਿਟੇਲ ਦੀ ਹੋਈ ਆ। ਮੋਸਟਲੀ ਦੇ ਅੰਦਰ ਆਟੋ ਪਾਰਟਸ ਦੇ ਅੰਦਰ ਹੋਈ ਹੈ, ਅਤੇ ਵਿਚ ਇਜ਼ ਅ ਗੁੱਡ ਨੰਬਰ। ਯੂ ਨੋ ਲਾਈਕ ਪੀਪਲ ਆਰ ਐਕਸਪੈਕਟਿੰਗ ਵੈਰੀ ਗਲੂਮੀ ਡੂਮੀ ਡੇਜ਼, ਸੋ ਦੋਜ਼ ਆਰ ਥਿੰਗਸ ਨਾਟ ਹੈਪਨਿੰਗ। ਈਵਨ ਜਿਹੜਾ ਹੁਣ ਫੈਸਟਿਵ ਸੀਜ਼ਨ ਚੱਲ ਰਿਹਾ ਆ, ਬੇਸ਼ੱਕ ਸਾਡੇ ਧਰਮ ਦੇ ਅੰਦਰ ਉਹ ਬੜਾ ਹਫਤਾ ਡਿਫਰੈਂਟ ਹੈਗਾ ਆ ਕਿ ਸ਼ਹੀਦੀ ਹਫਤਾ ਹੈਗਾ ਆ, ਲੇਕਿਨ ਫॉर ਸਮ ਪੀਪਲ ਇਟਸ ਏ ਫੈਸਟਿਵ ਸੀਜ਼ਨ। ਸੋ ਲੋਕ ਬਾਇੰਗ ਵੀ ਕਰ ਰਹੇ ਆ ਸਰ, ਲੈਫਟ ਐਂਡ ਰਾਈਟ ਕਰ ਰਹੇ ਆ, ਅੱਛੀ ਅੱਛੀ ਡੀਲਸ ਹੈਗੀਆਂ ਨੇ। ਸੋ ਦ ਮਾਰਕੀਟ ਇਜ਼ ਚੇਅਰਿੰਗ ਅਪ ਟੂ ਦਿਸ ਐਕਸਟੈਂਟ ਕਿ ਵੀ ਦੀ ਵਰਸਟ ਇਜ਼ ਬਿਹਾਈਂਡ ਅਸ। ਸੋ ਕਿਉਂਕਿ ਨੈਕਸਟ ਈਅਰ ਜਿਹੜਾ ਹੈ ਇੰਟਰਸਟ ਡਿੱਗਣੇ ਸ਼ੁਰੂ ਕਰ ਦੇਣਗੇ, ਕੰਪਨੀਆਂ ਦੀ ਪ੍ਰੋਫਿਟੇਬਿਲਿਟੀ ਵਧੇਗੀ। ਹਾਂ, ਲੇ ਆਫ ਹੋਣਗੀਆਂ ਜ਼ਰੂਰ, ਲੇ ਆਫ ਹੋਣਗੀਆਂ। ਤੁਸੀਂ ਦੇਖੋਗੇ ਨੈਕਸਟ ਕੁਆਰਟਰ ਦੇ ਅੰਦਰ ਕਾਫੀ ਮਾਸਿਵ ਲੇ ਆਫਸ ਹੋਣਗੀਆਂ। ਹਾਲਾਂਕਿ ਕੁਝ ਕੰਪਨੀ ਦੀ ਵਾਰਨਿੰਗ ਵੀ ਹੈ। ਅੱਜ ਸਵੇਰੇ ਨਾਈਕੀ ਦੀ ਵਾਰਨਿੰਗ ਹੈ ਕਿ ਉਹਨਾਂ ਦਾ ਜਿਹੜਾ ਨੈਕਸਟ ਕੁਆਰਟਰ ਹੈ ਬੜਾ ਟਰਬਲਸਮ ਰਹੇਗਾ। ਇਸ ਤੋਂ ਪਹਿਲਾਂ FedEx ਨੇ, FedEx ਇਜ਼ ਅਨਦਰ ਵੈਰੀ ਬਰੋਡ ਇੰਡੀਕੇਟਰ ਜਿਹੜੀ ਹੈ ਇਕੋਨਮੀ ਦੀ ਬਾਰੇ ਦੱਸਦੀ ਹੈ। ਤੁਹਾਨੂੰ ਪਤਾ FedEx ਮੂਵ ਕਰਦੀ ਹੈ ਗੁੱਡਸ ਫਰਮ ਵਨ ਪਲੇਸ ਟੂ ਅਦਰ ਪਲੇਸ। ਇਫ FedEx is giving not a very rosy outlook, that also paints a different kind of picture. ਲੇਕਿਨ ਮਾਰਕੀਟ ਇਜ਼ ਨੋਟ ਲੁਕਿੰਗ ਐਟ FedEx ਔਰ ਨਾਈਕੀ, ਮਾਰਕੀਟ ਇਜ਼ ਲੁਕਿੰਗ ਐਟ ਕਿ ਅਹੈਡ 8 ਮਹੀਨਿਆਂ ਬਾਅਦ ਕੀ ਹੋਣਾ ਆ। ਸਪੈਸ਼ਲੀ ਜਿਹੜੀਆਂ ਮੈਗਨੀਫਿਸੈਂਟ 7 ਕੰਪਨੀਜ਼ ਨੇ, ਐਪਲ, ਐਮਾਜ਼ੋਨ, ਮੈਟਾ, ਟੈਸਲਾ, NVIDIA, so those are doing fantastic। ਤੇ ਇਸ ਚੀਜ਼ ਨੂੰ ਮਾਰਕੀਟ ਚੇਅਰ ਅਪ ਕਰ ਰਹੀ ਹੈ।
ਜਿਸ ਤਰ੍ਹਾਂ ਪਿਛਲੇ ਹਫ਼ਤੇ ਵੀ ਕੁਝ ਸਰੋਤਿਆਂ ਨੇ ਪੁੱਛਿਆ ਸੀ ਵੀ ਬਈ ਟਿਪ ਦੇ ਦਿਓ, ਅਤੇ ਮੈਂ ਦੱਸਿਆ ਸੀ ਵੀ ਕੈਨੇਡੀਅਨ ਬੈਂਕਸ ਆਰ ਬੀਟਨ ਡਾਊਨ। ਕੈਨੇਡੀਅਨ ਬੈਂਕਸ ਹੈਵ ਡਨ ਵੈਲ ਇਨ ਲਾਸਟ 1 ਵੀਕ। 2-3% ਉਹਨਾਂ ਦੇ ਸਟਾਕਸ ਉੱਤੇ ਆਏ ਹੈਗੇ ਆ। ਸੁਰਿੰਦਰਪਾਲ ਜੀ, ਤੁਸੀਂ ਤੇ ਕਰਿਓ ਕਿ ਵੀ ਸੌਫਟ ਲੈਂਡਿੰਗ ਹੋਏਗੀ, ਜਿਹੜੇ ਸਾਈਨਸ ਨੇ ਮਾਰਕੀਟ 'ਚੋਂ ਦੱਸ ਰਹੀ ਹੈ। ਅਤੇ ਸਤਵਿੰਦਰ ਨੇ ਸਾਡੇ ਲਿਸਨਰ ਇਹ ਕਹਿੰਦੇ ਨੇ ਕਿ US ਦੇ ਵਿੱਚ ਇੱਕ ਇਕਾਨਮਿਸਟ ਨੇ ਜਿਹੜੇ ਬੜੀਆਂ ਐਕਸਟਰੀਮ ਪ੍ਰੈਡਿਕਸ਼ਨ ਲਈ ਜਾਣੇ ਜਾਂਦੇ, ਔਰ ਉਹਨਾਂ ਦੀਆਂ ਬੜੀਆਂ ਸਹੀ ਵੀ ਸਾਬਤ ਹੋਈਆਂ। ਉਹ ਕਹਿੰਦੇ ਕਿ ਸੌਫਟ ਲੈਂਡਿੰਗ ਨਹੀਂ, ਡੀਪ ਰਿਸੈਸ਼ਨ ਵੱਲ ਨੂੰ ਅਸੀਂ ਵੱਧ ਰਹੇ ਹਾਂ। ਖੈਰ ਆਪੋ ਆਪਣੇ ਵਿਚਾਰ ਨੇ, ਆਪਾਂ ਇਸ ਚੀਜ਼ ਨੂੰ। ਅਤੇ ਮੇਨ ਗੱਲ ਆਪਾਂ ਗੱਲ ਕਰ ਰਹੇ ਸੀ ਜਿਹੜਾ ਟੇਕ ਓਵਰ ਜੀ HSBC ਦਾ RBC ਨੇ ਕੀਤਾ। ਜਿਹੜੇ ਫਾਈਨੈਂਸ ਮਿਨਿਸਟਰ ਨੇ ਇਹਨੂੰ ਡਿਫੈਂਡ ਕਰ ਰਹੇ ਨੇ ਆਪਣੇ ਫੈਸਲੇ ਨੂੰ, ਪਰ ਕੁਛ ਗਰੁੱਪ ਇਹ ਵੀ ਕਹਿ ਰਹੇ ਨੇ ਕਿ ਇਹ ਕੰਪੀਟੀਸ਼ਨ ਜੋ ਹੈ ਮਾਰਕੀਟ 'ਚ ਆਲਰੇਡੀ ਮੋਨੋਪੋਲੀਜ਼ ਨੇ ਕੈਨੇਡਾ 'ਚ ਬੈਂਕਾਂ ਦੀਆਂ। ਇਹਦੇ ਨਾਲ 95% ਜਿਹੜੇ ਬੈਂਕਿੰਗ ਐਸੈਟਸ ਨੇ ਉਹ ਸਿਰਫ 6 ਵੱਡੀਆਂ ਬੈਂਕਾਂ ਕੋਲ ਆ ਗਏ। ਸੋ ਤੁਸੀਂ ਇਹਨੂੰ ਕਿਵੇਂ ਦੇਖ ਰਹੇ ਹੋ? ਬਿਲਕੁਲ ਠੀਕ ਕਹਿ ਰਹੇ ਸਰ। ਇਹ ਇਟ ਇਜ਼ ਰਿਡਿਊਸਿੰਗ ਦ ਕੰਪੀਟੀਸ਼ਨ। ਹਾਲਾਂਕਿ HSBC ਵਾਜ਼ ਆਈ ਥਿੰਕ ਡੂਇੰਗ ਅਬਾਊਟ 4 to 6% of the total mortgages, ਲੇਕਿਨ ਫਿਰ ਵੀ ਮਤਲਬ ਇਟ ਵਾਜ਼ ਅ ਸਮਾਲ ਸਟੈਪ ਇਨ ਇਨਕਰੀਜ਼ਿੰਗ ਦ ਕੰਪੀਟੀਸ਼ਨ। ਜੇ HSBC ਸੀਗਾ ਅਤੇ ਉਹਨੂੰ ਬਾਹਰ ਕੱਢ ਕੇ ਰੱਖਣਾ ਇਹ ਕੋਈ ਕੈਨੇਡੀਅਨਸ ਲਈ ਅਲਟੀਮੇਟਲੀ ਚੰਗੀ ਗੱਲ ਨਹੀਂ ਹੈ। ਰਾਇਲ ਬੈਂਕ ਲਈ ਚੰਗੀ ਟੇਕ ਓਵਰ ਹੈਗੀ ਆ, ਪਰ ਕੈਨੇਡੀਅਨਸ ਲਈ ਇਹ 'ਚ ਹੈਲਦੀ ਸਾਈਨ ਨਹੀਂ ਹੈਗਾ ਆ। ਦੇ ਸ਼ੁੱਡ ਇਨਕਰੀਜ਼ ਦ ਕੰਪੀਟੀਸ਼ਨ, ਕਿਉਂਕਿ ਤੁਸੀਂ ਦੇਖੋ ਇੱਥੇ ਸਾਡੇ ਬੈਂਕ ਸ਼ਮੀਲ ਜੀ 30 ਸਾਲ ਦੀ ਮੌਰਗੇਜ ਆਫਰ ਨਹੀਂ ਕਰਦੇ। ਵਾਈ ਅਮੈਰੀਕਨ ਬੈਂਕਸ ਆਫਰ 30-year ਫਿਕਸ ਮੌਰਗੇਜ? ਜੇ ਸਾਡੇ ਇੱਥੇ ਕਰਦੇ ਹੁੰਦੇ, ਸਾਨੂੰ ਚਾਹੇ ਇਹਨਾਂ ਨੇ ਹੁਣ ਅਮੈਰੀਕਨ ਕੰਜ਼ਿਊਮਰ ਨੂੰ ਕਿਉਂ ਨਹੀਂ ਇਫੈਕਟ ਪਿਆ? ਅਮੈਰੀਕਨ ਕੰਜ਼ਿਊਮਰ ਕਿਉਂ ਮਤਲਬ ਇਸ ਤਰ੍ਹਾਂ ਪੈਸੇ ਖਰਚ ਕਰ ਰਿਹਾ ਵੀ ਕੱਲ੍ਹ ਚੜ੍ਹਦੀ ਹੀ ਨਹੀਂ ਜਿਵੇਂ? ਕਿਉਂਕਿ ਅਮੈਰੀਕਨ ਕੰਜ਼ਿਊਮਰ ਨੂੰ ਇੰਟਰਸਟ ਵਧਾਉਣ ਦੇ ਨਾਲ ਫੈਡਰਲ ਰਿਜ਼ਰਵ ਨੇ ਜੇ 10 ਵਾਰੀ ਇੰਟਰਸਟ ਉਹਨਾਂ ਨੇ ਵੀ ਵਧਾਇਆ, ਜੇ ਸਾਡੇ ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਵਧਾਇਆ 10 ਵਾਰੀ, ਤਾਂ ਉਹਨਾਂ ਨੇ ਵੀ ਵਧਾਇਆ। ਲੇਕਿਨ ਉਹਨਾਂ ਦੇ ਜਿਹੜਾ ਮੌਰਗੇਜ ਹੋਲਡਰ ਹੈ ਉਹਦੇ 'ਤੇ ਮਤਲਬ ਜਿਹੜਾ ਪੁਰਾਣਾ ਮੌਰਗੇਜ ਹੋਲਡਰ ਹੈ ਉਹਦੇ 'ਤੇ ਕੋਈ ਅਸਰ ਨਹੀਂ ਪਿਆ। ਵੈਸੇ ਵੀ ਦੇਖੋ, ਜੇ ਤੁਸੀਂ ਜਿਹੜੀ ਮੌਰਗੇਜ ਹੈ ਉਹ 3 ਸਾਲ ਲਈ ਜਾਂ 5 ਸਾਲ ਲਈ ਕਰਨੀ ਹੈ ਜੀ, ਅਤੇ ਫਿਰ ਉਹ 25 ਸਾਲ ਜਾਂ 30 ਸਾਲ ਦੇ ਐਮੋਰਟਾਈਜੇਸ਼ਨ ਪੀਰੀਅਡ ਦਾ ਕੀ ਮਤਲਬ ਹੈ? ਯੈਸ, ਫਿਰ ਉਹਨੂੰ ਕਹੋ ਵੀ 5 ਸਾਲ ਦੀ ਐਮੋਰਟਾਈਜੇਸ਼ਨ ਅਸਲ 'ਚ ਨਹੀਂ। 5 ਸਾਲ ਦੀ ਐਮੋਰਟਾਈਜੇਸ਼ਨ, ਅਤੇ ਫਿਰ ਐਮੋਰਟਾਈਜੇਸ਼ਨ ਪੀਰੀਅਡ ਇਹ ਹੁੰਦਾ ਹੈ ਸ਼ਮੀਲ ਜੀ ਬਈ ਤੁਸੀਂ ਇੰਨੇ ਸਾਲਾਂ 'ਚ ਮੌਰਗੇਜ ਲਾ ਦੇਣੀ ਆ। যদি 5 ਸਾਲ ਦਾ ਕਰੋਗੇ ਨਾ ਫਿਰ ਤੇ ਉਹ ਬਹੁਤ ਜ਼ਿਆਦਾ ਪੇਮੈਂਟ ਹੋ ਜਾਏਗੀ। ਨਹੀਂ, ਮੇਰੇ ਕਹਿਣ ਦਾ ਮਤਲਬ ਜਿਹੜਾ ਰੇਟ ਹੈ ਉਹ ਰੇਟ ਇਜ਼ ਫਿਕਸ ਫॉर 5 ਇਅਰਸ। ਜੇ ਤੁਸੀਂ ਮਤਲਬ ਇਹ ਕਿਸਮ ਦਾ ਧੋਖਾ ਕਿ ਬੰਦੇ ਨੂੰ ਹੁਣ ਤੁਸੀਂ ਉਹਨੇ ਘਰ ਲੈ ਲਿਆ 25 ਸਾਲ ਦਾ ਆਪਣੇ ਵੱਲੋਂ, ਉਹਦੀ ਐਮੋਰਟਾਈਜੇਸ਼ਨ ਬਣ ਗਈ ਹੈ, ਪਰ ਰੇਟ ਸਿਰਫ ਉਹਨੂੰ 3 ਸਾਲ ਜਾਂ 5 ਸਾਲ ਲਈ ਮਿਲਿਆ ਜੀ। ਸਾਰਾ ਹੁਣ ਜੋ ਹਿਲਜੁਲ ਅਸੀਂ ਦੇਖ ਰਹੇ ਹਾਂ ਮਾਰਕੀਟ 'ਚ ਇਸੇ ਕਰਕੇ ਤੁਸੀਂ ਸਹੀ ਕਹਿ ਰਹੇ ਹੋ। ਹਾਂ, ਤੁਸੀਂ ਮੰਨ ਲਓ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਵੈਰੀ ਲੇਮਨ ਐਗਜ਼ਾਮਪਲ। ਤੁਸੀਂ ਦਿੱਲੀ ਅੰਮ੍ਰਿਤਸਰ ਜਾਣਾ, ਠੀਕ ਹੈ ਨਾ, ਅਤੇ ਤੁਹਾਨੂੰ ਬੈਂਕ ਕਹਿ ਰਿਹਾ ਵੀ ਤੁਹਾਨੂੰ ਅਸੀਂ ਦਿੱਲੀ ਤੋਂ ਪਾਣੀਪਤ ਤੱਕ ਤਾਂ ਦੱਸ ਸਕਦੇ ਹਾਂ। ਉਸ ਤੋਂ ਅੱਗੇ ਨਹੀਂ ਪਤਾ, ਉਸ ਤੋਂ ਅੱਗੇ ਕਿਰਾਇਆ ਕਿੰਨਾ ਹੋਊਗਾ, ਅੱਗੇ ਕੀ ਹੋਣਾ, ਕਿੰਨਾ ਹੋਣਾ, ਅੱਗੋਂ ਕੀ ਤੁਹਾਨੂੰ ਤੁਹਾਡੀ ਕਾਰ ਜਾਣੀ ਹੈ ਕਿ ਨਹੀਂ ਜਾਣੀ, ਤੁਹਾਡੀ ਕਾਰ 'ਤੇ ਕਿੰਨਾ ਪੈਟਰੋਲ ਲੱਗਣਾ ਹੈ, ਕੀ ਰੇਟ 'ਤੇ ਮਿਲਣਾ, ਅੱਗੇ ਕਿੱਦਾਂ ਟ੍ਰੈਫਿਕ ਹੋਣਾ, ਸਾਨੂੰ ਨਹੀਂ ਪਤਾ। ਜਾਂ ਟਿਕਟ ਜਾਣਾ ਤਾਂ ਚੰਡੀਗੜ੍ਹ ਤੋਂ ਦਿੱਲੀ ਹੈ ਜੀ, ਅਤੇ ਪਰ ਜਿਹੜਾ ਅੰਬਾਲੇ ਤੱਕ ਦਾ ਤਾਂ ਰੇਟ ਹੈਗਾ 5%। ਹਾਂ, ਮਤਲਬ ਜੋ ਵੀ ਹੈ, ਉਸ ਤੋਂ ਅੱਗੇ ਮੌਕਾ ਦੱਸੇਗਾ। ਹਾਂ, ਉਸ ਤੋਂ ਤੁਸੀਂ ਜਾਣੋ ਯਾਰ, ਰੱਬ ਜਾਣੇ, ਸਾਨੂੰ ਨਹੀਂ ਪਤਾ ਹੈਗਾ। ਸੋ ਦਿਸ ਇਜ਼ ਵਾਟ ਇਜ਼ ਨਾਟ ਗੁੱਡ। ਜੇ ਦੇਖੋ ਲੌਂਗਰ ਟਰਮ ਦੀ ਮੌਰਗੇਜ ਹੁੰਦੀ ਆ, ਚੰਗੀ ਗੱਲ ਹੈ, ਐਟਲੀਸਟ ਇਟ ਪ੍ਰੋਵਾਈਡਸ ਅ ਸੇਫਟੀ ਨੈਟਵਰਕ ਔਰ ਸਿਕਿਉਰਿਟੀ ਔਰ ਇੱਕ ਸ਼ੋਰਿਟੀ, ਇੱਕ ਸਰਟਨਟੀ ਜਿਹੜੀ ਆ ਇਹ ਕੰਜ਼ਿਊਮਰ ਦੇ ਮਾਈਂਡ 'ਚ ਦਿੰਦੀ ਆ। ਅਤੇ ਇਹ ਬੜੇ ਚਿਰ ਤੋਂ ਡਿਮਾਂਡ ਹੈਗੀ ਸ਼ਮੀਲ ਜੀ, ਪਿਛਲੇ 25-30 ਸਾਲ ਤੋਂ ਮੈਂ ਸੁਣਦਾ ਆ ਰਿਹਾ ਵੀ ਲੋਕ ਕਹਿੰਦੇ ਆ, ਬਟ ਆਈ ਡੋਂਟ ਨੋ ਵਾਈ ਦ ਬੈਂਕਸ ਹੈਵ ਡੈਫ ਈਅਰਸ, ਔਰ ਈਵਨ ਪੋਲੀਟੀਸ਼ੀਅਨਸ ਜਿਹੜੇ ਨੇ ਉਹਨਾਂ ਕੋਲ ਇੰਨੇ ਗਟਸ ਨਹੀਂ ਹੈਗੇ ਕਿ ਕਿਸੇ ਤਰੀਕੇ ਨਾਲ ਇਹ ਵੱਡੇ ਬੈਂਕਾਂ ਨੂੰ ਜਿਹੜੀ ਨਕੇਲ ਪਾਈ ਜਾਵੇ, ਪਰ ਸਮਹਾਊ ਵੀ ਹੈਵ ਟੂ ਲਿਵ। ਪਰ ਜਿਹੜੀ ਤੁਸੀਂ ਹੁਣ ਸੌਫਟ ਲੈਂਡਿੰਗ ਦੀ ਗੱਲ ਕਰ ਰਹੇ ਹੋ, ਤੁਸੀਂ ਈਜ਼ਿੰਗ ਦੀ ਗੱਲ ਕਰ ਰਹੇ ਹੋ, ਸਾਰਾ ਕੁਛ ਹੋਏਗਾ, ਪਰ ਉਹਦਾ ਹੁਣ ਇੱਕ ਦੂਸਰੀ ਵੀ ਸਾਈਡ ਇਫੈਕਟ ਹੈ ਕਿ ਜਿਹੜਾ ਅਸੀਂ ਪਹਿਲਾਂ ਭੁਗਤਿਆ ਕਿ ਤੁਸੀਂ ਹੁਣ ਇੰਡੀਆ 'ਚ ਬੱਸਾਂ 'ਚ ਸਫ਼ਰ ਕੀਤਾ ਹੀ ਹੋਏਗਾ, ਉੱਥੇ ਪੈਨ ਵੇਚਣ ਆਉਂਦੇ ਹੁੰਦੇ ਸੀ ਬੱਸਾਂ 'ਚ, ਸਾਡੇ ਉਸ ਤਰੀਕੇ ਨਾਲ ਘਰ ਵੇਚੇ ਜਾਂਦੇ ਉਹਨਾਂ ਨੇ ਆ ਜਾਣਾ ਫਿਰ ਮਾਰਕੀਟ। ਨਹੀਂ ਆਉਂਦਾ ਸਰ, ਉਹ ਜਿਹੜੇ ਵੇਚਣ ਵਾਲੇ ਸੀ ਨਾ, ਹਾਂਜੀ, ਉਹ ਕਈ ਤਾਂ ਵਿਚਾਰੇ ਆਪ ਹੀ ਫਸੇ, ਉਹਨਾਂ ਨੂੰ ਕਈ ਰੀਅਲ ਸਟੇਟ ਵਾਲਿਆਂ ਨੇ ਵਿਚਾਰੇ ਨੇ, ਆਈ ਨੋ ਮੈਨੀ ਪੀਪਲ, ਉਹਨਾਂ ਨੇ ਆਪ ਹੀ 4 ਘਰ ਬੁੱਕ ਕੀਤੇ ਹੋਏ ਆ, ਉਹਨਾਂ ਨੂੰ ਆਪਣੀ ਪਈ ਹੋਈ ਆ। So I doubt it. I think people learn a lesson from the mistake, number 1. Number 2, ਕਿ ਲੋਕ ਵੀ ਸਿਆਣੇ ਹੋ ਗਏ ਸਰ ਹੁਣ, ਠੀਕ ਹੈ। ਹੁਣ ਨਵੇਂ ਕੰਜ਼ਿਊਮਰ ਆ ਜਾਣਗੇ, ਉਹਨਾਂ ਨੂੰ ਕੁਛ ਹੱਦ ਤੱਕ ਉਹ ਬੇਵਕੂਫ ਬਣਦੇ ਆ, ਨਹੀਂ ਬਣਦੇ। ਅਗੇਨ
ਦੇਖੋ ਜੀ ਵੇਚਣ ਵਾਲੇ ਨੇ ਤੇ ਦੱਸਣੀ ਸਾਰੀਆਂ ਚੰਗੀਆਂ ਗੱਲਾਂ ਹੀ ਹੈ। ਆਈ ਆਲਵੇਜ਼ ਸੇ ਟੂ ਕੰਜ਼ਿਊਮਰ ਵਟ ਐਵਰ ਡਿਸੀਜ਼ਨ ਯੂ ਟੇਕ, ਚਾਹੇ ਤੁਸੀਂ ਈਵਨ ਫਾਈਨੈਂਸ਼ੀਅਲ ਡਿਸੀਜ਼ਨ, ਇਫ ਯੂ ਸਿਟ ਡਾਊਨ ਵਿਦ ਮੀ, ਤੁਸੀਂ ਮੈਨੂੰ ਕਹਿੰਦੇ ਜੀ ਮੈਂ ਕੀ ਕਰਾਂ, ਮੈਂ ਉਹਨੂੰ ਦੱਸਦਾ ਜੀ ਤੁਸੀਂ ਆਹ ਚੀਜ਼ ਹੈਗੀ ਹੈ, ਤੁਸੀਂ ਆਪਣਾ ਬਜਟ ਦੇਖੋ। ਦ ਮੋਸਟ ਇੰਪੋਰਟੈਂਟ ਥਿੰਗ ਇਜ਼ ਯੋਰ ਬਜਟ। ਕਿਉਂਕਿ ਮੈਂ ਅੱਜ ਇੱਥੇ ਹੈਗਾ, ਮੇਰੀ ਗੱਲਾਂ ਸੁਣ ਕੇ ਤੁਸੀਂ ਮੋਟੀਵੇਟ ਹੋ ਗਏ, ਕਹੋ ਜੀ ਆਹ ਚੀਜ਼ ਕਰ ਦਿਓ ਜੀ, $300 ਇੱਥੇ ਪਾ ਦਿਓ, 500 ਇੱਥੇ ਪਾ ਦਿਓ, ਅਤੇ ਕੱਲ੍ਹ ਨੂੰ ਜਦੋਂ ਤੁਸੀਂ ਗਰੋਸਰੀ ਲੈਣ ਜਾਣਾ ਕੋਈ ਪੈਸੇ ਹੈ ਨਹੀਂ, ਅਤੇ ਬਈ ਪੈਸੇ ਤਾਂ ਸੁਰਿੰਦਰਪਾਲ ਲੈ ਗਿਆ ਸਾਰੇ, ਅਤੇ ਇੱਦਾਂ ਨਹੀਂ ਹੋਣਾ ਚਾਹੀਦਾ। ਸੋ ਯੂ ਸ਼ੁੱਡ ਸਿਟ ਡਾਊਨ ਐਂਡ ਡੂ ਯੋਰ ਬਜਟਿੰਗ। ਬਜਟਿੰਗ ਇਜ਼ ਅ ਵੈਰੀ ਇੰਪੋਰਟੈਂਟ ਥਿੰਗ ਐਂਡ ਲਿਵ ਵਿਦ ਇਨ ਯੋਰ ਓਨ ਮੀਨਸ। ਔਰ ਚਾਹੇ ਤੁਸੀਂ ਘਰ ਲੈਣਾ ਵੀ ਹੈ, ਚੰਗੀ ਗੱਲ ਹੈ ਸਰ। ਜੇ ਤੁਸੀਂ ਘਰ ਦੇਖੋ, ਹੁਣ ਤੁਸੀਂ ਘਰ ਦੀ ਗੱਲ ਕਰ ਰਹੇ ਹੋ ਸਰ, ਐਸੀ ਹਫਤੇ ਟੋਰਾਂਟੋ ਸਟਾਰ ਦੇ ਅੰਦਰ ਇੱਕ ਸਰਵੇ ਮੈਂ ਪੜ੍ਹਿਆ ਕਿ less than 26% people even imagine to buy a detached house in Canada. Less than 26%. And less than 40% people can even think of buying a condominium. ਤੇ ਸੋਚੋ ਵੀ ਸਿਰਫ 25-26% ਲੋਕ ਇਸ ਬਾਰੇ ਸੋਚਦੇ ਆ ਵੀ ਅਸੀਂ ਘਰ ਲੈ ਸਕਦੇ ਹਾਂ। ਮਤਲਬ ਈਵਨ ਕੋਈ ਹਾਊਸਿੰਗ ਸੈਕਟਰ ਵਾਸਤੇ ਵੀ ਚੰਗੀ ਚੀਜ਼ ਨਹੀਂ ਹੈ। ਨਹੀਂ ਚੰਗੀ ਗੱਲ ਸਰ, ਉਹਨਾਂ ਦੀ ਆਪਣੀ ਮਾਰਕੀਟ ਵਾਸਤੇ ਇਹ ਬੁਰੀ ਚੀਜ਼ ਹੈ ਜੀ, ਜਿਹੜੀ ਸਾਡੇ ਹੀ ਕੁਝ ਜਿਹੜੇ ਨੀਮ ਹਕੀਮ ਨੇ ਜੀ, ਉਹਨਾਂ ਨੇ ਇਹ ਸਿਚੁਏਸ਼ਨ ਕ੍ਰੀਏਟ ਕੀਤੀ। ਜੀ ਜੀ ਜੀ। ਨੰਬਰ ਵੀ ਇਕਨੋਮੀ ਦੇ ਆਏ ਨੇ, ਕੀ ਕਹਿ ਰਹੇ ਨੇ ਜੀ ਨਵੇਂ ਨੰਬਰ? ਮੈਂ ਹੁਣੇ ਹੈਡਲਾਈਨ ਪੜ੍ਹਿਆ ਸ਼ਮੀਲ ਜੀ ਵੀ ਇਟ ਵਾਜ਼ ਸਟਾਲਡ ਇਨ ਅਕਟੂਬਰ। ਸਟਾਲਡ ਮੀਨਸ ਜ਼ੀਰੋ, ਸੋ ਵਿਚ ਇਜ਼ ਗੁੱਡ। ਹਾਲਾਂਕਿ ਐਨਾਲਿਸਟ ਕਈ ਇਕੋਨਮਿਸਟ ਇਹ ਮੰਨ ਰਹੇ ਸੀ ਵੀ ਇਟ ਮੇ ਗਰੋ ਬਾਈ 0.2%, ਪਰ ਸਟਾਲ ਮੀਨਸ ਜ਼ੀਰੋ, ਇਜ਼ ਸਟੈਂਡ ਸਟਿਲ। ਔਰ ਇਹ ਤੀਸਰਾ ਮੰਥ ਹੈ ਜੀ ਲਗਾਤਾਰ ਕਿ ਇਸ ਸਟਾਲਡ। ਸੋ ਚਲੋ ਨੈਗੇਟਿਵ ਚ ਵੀ ਨਹੀਂ ਹੈ ਸਰ, ਤੇ ਹੋ ਸਕਦਾ ਸੀ ਵੀ ਨੈਗੇਟਿਵ ਚਲੇ ਜਾਂਦਾ। ਹਾਂ, ਜੇ ਦੇਖੋ ਸਰ ਇਹ ਚੰਗੀ ਜੇ 0.2% ਗਰੋ ਕਰਦੀ, ਦੈਨ ਫਿਰ ਇੰਟਰਸਟ ਤੁਹਾਨੂੰ ਛੇਤੀ ਡਿੱਗਣੇ ਨਹੀਂ ਦੇਖਣ ਨੂੰ ਮਿਲਣੇ ਸੀਗੇ। ਇਹ ਚੰਗੀ ਗੱਲ ਵੀ ਹੈ ਫॉर ਦੋਜ਼ ਹੂ ਹੈਵ ਵੇਰੀਏਬਲ ਮੋਰਗੇजेस, ਦੋਜ਼ ਹੂ ਆਰ ਲੁਕਿੰਗ ਫॉर ਲੋਅਰ ਇੰਟਰਸਟ ਰੇਟਸ। ਸੋ ਇਹ ਚੰਗੀ ਗੱਲ ਵੀ ਹੈਗੀ ਆ। So both sides we have good news from Canada that it was stalled, and American inflation numbers were better than expectation. So it's a very positive news for the stock market. So kal tusi dekhya Santa rally sigi stock market de andar, all indexes were triple digit up, and it will continue to do so. And next year we expecting ਕਿ ਚੰਗਾ ਸਾਲ ਰਹੇਗਾ ਸਰ। ਕੋਈ ਇੱਕ ਮਿੰਟ ਲਈ ਕੋਈ ਜਿਹੜੇ ਪਰਸਨਲ ਫਾਈਨੈਂਸਿਸ ਬਾਰੇ ਕੁਝ? ਪਰਸਨਲ ਫਾਈਨੈਂਸਿਸ ਬਾਰੇ ਸਰ ਆਈ ਐਮ ਗੈਟਿੰਗ ਲੋਟ ਆਫ ਕਾਲਸ ਔਨ FHSA, ਕਿਉਂਕਿ ਇਹਦੇ ਬਾਰੇ ਬਹੁਤ ਸਟਰ ਹੈ, ਬਹੁਤ ਲੋਕਾਂ ਨੂੰ ਕਿਉਰਿਓਸਿਟੀ ਹੈ ਕਿ ਫਸਟ ਹੋਮ ਸੇਵਿੰਗ ਅਕਾਊਂਟ ਉਹਦੀ ਡੈਡਲਾਈਨ December 31 ਹੈਗਾ। ਇਹ ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਇਨਵੈਸਟਮੈਂਟ ਕਰਨੇ ਹੈ, ਯੂ ਕੈਨ ਓਪਨ ਐਨ ਔਨਲਾਈਨ ਅਕਾਊਂਟ ਆਲਸੋ ਕਿਸੇ ਵੀ ਬੈਂਕ ਦੇ ਨਾਲ, ਜਾਂ ਤੁਸੀਂ ਮੇਰੇ ਨਾਲ ਰਜਿਸਟਰ ਕਰਨਾ ਚਾਹੁੰਦੇ ਤਾਂ ਯੂ ਕੈਨ ਰਜਿਸਟਰ। ਐਟਲੀਸਟ ਆਪਣਾ ਬੈਂਕ ਅਕਾਊਂਟ ਜ਼ਰੂਰ ਖੋਲ੍ਹ ਲਓ, ਪੈਸੇ ਭਾਵੇਂ ਨਾ ਪਾਓ। ਇਹ 8,000 ਦੀ ਲਿਮਿਟ ਤੁਹਾਡੀ ਜਿਹੜੀ ਹੈ, ਜੇ ਤੁਸੀਂ ਅਕਾਊਂਟ ਨਹੀਂ ਖੋਲ੍ਹਿਆ ਇਸ ਸਾਲ ਤਾਂ ਤੁਹਾਡੀ ਫਿਰ ਅਗਲੇ ਸਾਲ ਐਡ ਨਹੀਂ ਹੋਣੀ, ਨੰਬਰ 1। ਨੰਬਰ 2, RESP ਕੈਚਅਪ ਜਿਹੜੀ ਹੈਗੀ ਆ ਉਹ December 31 ਤੱਕ ਹੈਗੀ ਆ। ਬੇਸ਼ੱਕ ਤੁਸੀਂ ਜਿੱਥੋਂ ਮਰਜ਼ੀ RESP ਨਿਆਣੇ ਦੀ ਕਰਾਈ ਆ, ਔਰ ਜੇ ਤੁਸੀਂ ਕੁਝ ਸੋਚਦੇ ਐਕਸਟਰਾ ਸਾਲ ਦੇ ਐਂਡ 200, 500, $1,000 ਐਕਸਟਰਾ ਪਾਉਣਾ ਚਾਹੁੰਦੇ ਆ, ਯੂ ਕੈਨ ਐਡ ਇਟ ਐਨੀਵੇਅਰ, ਨਾਟ ਨੈਸੈਸਰੀ ਫਰਮ ਦ ਸੇਮ ਇੰਸਟੀਟਿਊਸ਼ਨ। ਔਰ RESP ਜਿੱਥੇ ਵੀ ਲਓ ਉੱਥੇ ਲੈਣਾ ਜਿੱਥੇ ਸੇਲਸ ਚਾਰਜਸ ਜ਼ੀਰੋ ਹੋਣ, ਫਲੈਕਸੀਬਿਲਿਟੀ ਹੋਏ, ਫਰੀਡਮ ਹੋਏ ਕਿ ਕਿੱਥੇ ਤੁਸੀਂ ਪੈਸੇ ਇਨਵੈਸਟਮੈਂਟ ਕਰ ਰਹੇ ਆ, ਬੰਦਸ਼ ਨਾ ਹੋਏ, ਔਰ ਰਿਟਰਨ ਤੁਹਾਨੂੰ ਐਟਲੀਸਟ 6 to 7% ਹੋਏ। ਇਹਦੇ ਬਾਰੇ ਜੋ ਕੋਈ ਜਾਣਕਾਰੀ ਲੈਣੀ ਆ, ਜਾਂ ਕੋਈ ਵੀ ਤੁਸੀਂ ਆਪਣੀ ਕੰਪਲੀਟ ਫਾਈਨੈਂਸ਼ੀਅਲ ਪਲਾਨਿੰਗ ਯੂ ਵਾਂਟ, ਕਿਉਂਕਿ ਈਅਰ ਐਂਡ ਆਉਂਦਾ, ਲੋਕ ਰਿਵਿਊ ਕਰਨਾ ਚਾਹੁੰਦੇ ਆ, ਹਾਊ ਵੀ ਡਿਡ ਦਿਸ ਈਅਰ, ਵਟ ਸ਼ੁਡ ਵੀ ਪਲਾਨ ਫॉर ਦ ਨੈਕਸਟ ਈਅਰ। ਇਹਦੇ ਬਾਰੇ ਕੋਈ ਸਲਾਹ ਲੈਣਾ ਚਾਹੁੰਦਾ, ਵੀ ਓਪਨ ਔਨ ਦ ਹੌਲੀਡੇ ਸੀਜ਼ਨ। ਅਤੇ ਮੇਰਾ ਡਾਇਰੈਕਟ ਲਾਈਨ ਨੰਬਰ ਹੈ ਜੀ 416-573-4798, 416-573-4798, ਪੰਜਾਬੀ 'ਚ 416-573-4798। ਸ਼ੁਕਰੀਆ ਜੀ, ਥੈਂਕ ਯੂ। ਥੈਂਕ ਯੂ ਜੀ।